हेलो एवरीवन, गुड आफ्टरनून ऑल ऑफ यू। आज आप अपनी न्यू सीरीज स्टार्ट करने जा रहे हैं 1000 एमसीक्यू सीरीज। 1000 एमसीक्यू सीरीज यानी कि फंक्शन ने जिते जड़े साडे एस्पायरेंट्स ने जिन्होंने पिछले 1.5 साल तो तैयारी कर रहे ने, जिन्होंने साडा कोर्स लिता होया है, देन बहुत ही घट पैसे जो सा कोर्स लिता होया, हूँ उन्होंने वारी आ चुकी है जी। वो साढ़े ना हूँ 1000 एमसीक्यू प्रैक्टिस करेंगे। ये सैट वन है। सैट वन च मैं लगभग 20 तो 25 क्वेश्चन थोड़े ना लवागा। आई थिंक 20 क्वेश्चन या 20-22 क्वेश्चन तुम्हें देखने को मिलेंगे। शुरुआती तौर पर इसको मैं लैवल बिल्कुल नॉर्मल रखागा, हौली हौली के डैप्थ वधावगा, तुम दसागा किस तरह का किमें क्वेश्चन कर सकते हो, क्योंकि ये ऐसा एग्जाम है जिस क्वेश्चन जड़े ने ठीक है अंडरस्टैंडिंग लैवल ज्यादा आ सकते हैं। डन अंडरस्टैंडिंग लैवल ज्यादा आ सकते हैं। इसकी जी रेंज है, किसी को कुछ नहीं पता कि रेंज क्वेश्चन पूछे जा सकते हैं। असी 1000 एमसीक्यू इस तरीके लेते हैं कि एक्सपैक्टिड है कि इसके आले दुआले ही क्वेश्चन बनने। सो जो बच्चे एक लैक्चर लगाएंगे मिस ना करन, देन इसका पीडीएफ तुम टैलीग्राम चैनल जो सा गिल्स मेंटोर है उसे मिल जाएगा, जाके सर्च करो तो ईजीली मिल जाएगा। उस तो अलावा शुरुआत करने तो पहला चैनल सबसक्राइब करके जरूर रखना है, तो लिंक ठीक है अपने फ्रेंड्स तक पहुंचाने, इस लैक्चर का लिंक तुमने अपने फ्रेंड्स तक शेयर कर देना। प्लीज अपने ग्रुप्स में शेयर कर दो, अपने फंक्शनल ग्रुप जो बने हुए हैं उस शेयर कर दो। ये बहुत ही अच्छी पोस्ट है। अच्छी पोस्ट मतलब बहुत अच्छी रिस्पॉन्सिबिलिटी वाली पोस्ट है। तनखा तो चलो है ही अच्छी, बट एक पोजिशन बहुत अच्छी है। दैन अपने आप की जी मतलब एडवरटाइजमेंट पढ़ी होगी तो रिस्पॉन्सिबिलिटीज बहुत अच्छी अच्छी है, तो उसको ध्यान रखते हुए मैं 1000 एमसीक्यू बहुत सारी चीजा कवर करा। मैं तुम दस दिन इस मैं की कवर कर जा रहा, एक तो मैं मैनेजमेंट टेक्निक्स सारा कवर करा, दैन इन्होंने पंजों पार्ट कवर करा, प्लस जो मैं देखा जो एडिशनल सब्जेक्ट ऐड हो स्कीम्स ऐड हुई हैं, डन जी मिनिस्ट्री दी एड ऑन करा, सब टॉपिक्स ऐड ऑन हो, इंडस्ट्री रिलेटिड जो चीज़ा वो ऐड ऑन हो, सारी चीज़ा ऐड ऑन हो, क्योंकि तुम्हें पता है जो सिलेबस का पार्ट है वह 60% ए आएगा, 40% की रेशियो सू देखने मिले, 60-40% की रेशियो सू देखने मिलेगा, यानी कि 60% जो सिलेबस है वो ए होएगा, 40% जो सिलेबस है वो मैथ रीजनिंग होएगा। सो इस चीज़ को ध्यान रखना। शुरुआत करते हैं, रोज तुम 4 बजे तुम मैं एक पूरे टॉपिक्स करावगा, दैन संडे को छड़ के रोज डेली मैं एमसीक्यू सीरीज करा रहा। सो शुरुआत करने तो पहला तुम्हें दसना चाहिए, अज तो लगभग 1.5 साल पहला असं पीपीएससी लिए जो फंक्शन मैनेजर का निकलिया से अपना एडवरटाइजमेंट वो कोर्स स्टार्ट किया, बहुत ही अच्छे तरीके से कोर्स बनाया। किसी भी चैनल ने इन अच्छे तरीके कोर्स नहीं बनाया। इस कोर्स में आप शुरुआत की, कोर्स में मैनेजमेंट टेक्निक का स्पैशल पैंड लैक्चर बनाए, उस तो अलावा जो मैं देखा आने टाइम तुम्हें इंडस्ट्रियल लैक्चर देखने को मिलेंगे, मैथ के लैक्चर है, इस विच रीजनिंग के लैक्चर है, इस विच साइंस के लैक्चर है, इस विच देन ये सारे लैक्चर तुम्हें इसी कोर्स के अधीन देखने को मिलेंगे। जब तुम प्राइस सुनोगे तो तुम हैरान हो जाओगे, पहले यह प्राइस 2000 से हूँ इसका प्राइस सिर्फ घट के रह गया 1200 रुपए, सिर्फ घट के रह गया 1200 रुपए। देन फुल कोर्स का प्राइस तुम्हें मैं दस रहा, देन तुम विद स्टडी नोट्स है, कई बच्चे मंगते हैं स्टडी नोट्स, मैं तुम्हें दस देना चाहना कि स्टडी नोट्स भी तुम इन खुद ही पैणगे, जो तुम लैक्चर सीरीज ले लोगे तो विद इन स्टडी नोट्स तुम सारे मिल जाएंगे। देन तो जे तुम कोर्स लेना है तो करना की होगा, गिल्स मेंटोर ऐप है साड़ी, गिल्स मेंटोर ऐप, देन गिल्स मेंटोर ऐप डाउनलोड कर लो, देन उस तो बाद स्टोर ऑप्शन में जाओ, ठीक है स्टोर ऑप्शन में जाओ, स्टोर ऑप्शन में जाने के बाद इस ले सकते हो, तो 1200 का देखने को मिल जाएगा। दैन हो सकता आन टाइम इसकी थोड़ा चार्जिस वाजन, वो सारे टीचर्स ने, टीचर्स ने सू साडे चैनल पर पढ़ाते हैं, उन्होंने अपने भी चार्जिस होंगे, तुम समझदार हो तो प्लीज़ इसने कुछ प्राइस तुम दे रहे हैं तो 1 अप्रैल तो पहले पहले इस कोर्स ले सकते हो, उस तो बाद शायद हो सकता है इसके चार्जिस वाजन, 1 अप्रैल तो पहले पहले कोर्स ले लो, तुम्हें 1200 तक का मिल जाएगा, 1200 तक का मिल जाएगा। दैन उस तो अलावा जो बच्चे पूरा कोर्स नहीं लेना चाहते तो तुम्हें दसना चाहवा कल मैनेजमेंट टेक्निक्स लेना चाहते हैं, उन्होंने वो सिलेबस नहीं मिलता, वो चाहते हैं कि जी मैनेजमेंट टेक्निक्स पढ़ी है वो भी अवेलेबल है, ये कोर्स तुम्हें 800 रुपए में गिल्स मेंटोर ऐप से सेम ऐप से मिल जाएगा। जो तुम्हें दोनों कोर्सिस लैन में कोई भी प्रॉब्लम आए तो 9041043677 से कॉल कर सकते हो, होर भी जानकारी ले सकते हो, ठीक है। सो शुरुआत करते हैं, पहला क्वेश्चन मेरे ना ध्यान ना पढ़े हो तुसी ध्यान च रखना, ठीक है। मान लो एक मैनेजर है, ठीक है मैनेजर है, हुण उसके सामने कुछ क्राइसिस आ गए, कुछ मेजर क्राइसिस आ गए, कुछ माइनर क्राइसिस आ गए, समझ रहे हो ना, मेजर तो माइनर क्राइसिस, कुछ वड्डियां मतलब टेंशन आ गई सामने, कुछ छोटियां टेंशन आ गई सामने, देन
अनएक्सपेक्टेडली होया। जो भी क्राइसिस आ रहे ने एक्सपेक्टेड करके नहीं आ रहे कि एक क्राइसिस आएगा ही आएगा, ठीक है। ਉਹ ਜਦੋਂ ਮੈਨੇਜਰ ਸਾਹਮਣੇ ਇਸ ਤਰ੍ਹਾਂ ਦੀ ਮਤਲਬ ਸਿਚੁਏਸ਼ਨ ਆਉਂਦੀ ਹੈ, ਦੈਨ ਉਹ ਕਿਸ ਤਰ੍ਹਾਂ ਦਾ ਰੋਲ ਨਿਭਾਏਗਾ, ਉਹ ਕਿਸ ਤਰ੍ਹਾਂ ਦਾ ਰੋਲ ਨਿਭਾਏਗਾ, ਨੈਗੋਸ਼ੀਏਟਰ ਦਾ ਰੋਲ ਨਿਭਾਏਗਾ, ਐਂਟਰਪ੍ਰੀਨਿਓਰ ਦਾ ਰੋਲ ਨਿਭਾਏਗਾ, ਰਿਸੋਰਸ ਐਲੋਕੇਟਰ ਦਾ ਰੋਲ ਨਿਭਾਏਗਾ, ਡਿਸਟਰਬੈਂਸ ਹੈਂਡਲਰ ਦਾ ਰੋਲ ਨਿਭਾਏਗਾ। ਮੰਨ ਲਓ ਤੁਹਾਡੇ ਸਾਹਮਣੇ ਤੁਸੀਂ ਇਹ ਪਹਿਲੇ ਮੈਂ ਕੁਐਸਚਨ ਕਰਾਉਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂ ਕਿ ਦੇਖੋ ਬੱਚੋ ਜਿਹੜਾ ਅੱਜ ਅਸੀਂ ਟੌਪਿਕ ਕਰ ਰਹੇ ਹਾਂ ਹਨਾ, ਉਹ ਪ੍ਰਿੰਸੀਪਲਸ ਨੂੰ ਲੈ ਕੇ ਹੈ, ਮੈਨੇਜਮੈਂਟ ਦੀ ਪ੍ਰਿੰਸੀਪਲਸ ਨੂੰ ਲੈ ਕੇ ਹੈ ਕਿ ਮੈਨੇਜਮੈਂਟ ਨੂੰ ਕਰਨ ਲਈ ਕੁਝ ਪ੍ਰਿੰਸੀਪਲਸ ਨੇ, कुछ प्रिंसिपल्स नु ध्यान च रखना बहुत जरूरी है। मैं वो कॉपी कैट नहीं बन रहा कि जो बिजनेस स्टडीज आप पढ़ते हैं प्रिंसिपल्स, मैं उन्हां दी गल नहीं कर रहा, मैं तुहानू गल कर रहा कि जो आपने बिजनेस करना होंदा उहदे कुछ ऐसे सिद्धांत ने जिन्हां नु मतलब कि एज द प्राइमरी तौर ते तुहाने निभाना ही होंदा है। देन ओके उहनू मैं सीधे तौर ते लै रहा क्योंकि क्वेश्चन उत्थे तुहाडे तों प्रैक्टिकल लाइफ दे ही पूछे जाणगे। जो तुहाडे तों प्रैक्टिकल लाइफ दे पूछे जाणगे तुहानू औखा नहीं होना चाहिए, तुसीं खुद सोचोगे खुद ऑब्जर्व करोगे कि जब मैनेजर दे सामने क्राइसिस आ रहे ने तां उसनू किस तरह उसनू मतलब किस तरह उहनू रोल निभाना चाहिए, किहड़ा रोल उहनू निभाना चाहिए जिस नाल उह अपने क्राइसिस नू रिजोल्व कर सके, उहनू किहड़ा रोल निभाना चाहिए है। सो तुसीं मैनू दस सकदे हो, मैं तुहानू 5 सैकेंड्स दवांगा, तुसीं मैनू दसो किहड़ा रोल निभाना चाहिए है, दसो मैनू। ਇਹਦਾ ਆਨਸਰ ਆਏਗਾ ਡੀ ਆਪਸ਼ਨ। ਬਹੁਤ ਆਸਾਨ ਕੁਐਸਚਨ ਹੈ। ਦੇਖੋ ਜੇ ਮੈਂ ਕ੍ਰਾਈਸਿਸ ਦੀ ਗੱਲ ਕਰ ਰਿਹਾ, ਯਾਨੀ ਕਿ ਕੁਝ ਮੁਸ਼ਕਿਲ ਆ ਚੁੱਕੀ, ਠੀਕ ਹੈ, ਯਾਨੀ ਕਿ ਕੋਈ ਸਮੂਥ ਚੀਜ਼ ਚੱਲ ਰਹੀ ਸੀ, ਕੋਈ ਸਮੂਥ ਚੀਜ਼ ਚੱਲ ਰਹੀ ਸੀ, ਉਸ ਵਿੱਚ ਕੁਝ ਡਿਸਟਰਬੈਂਸ ਕ੍ਰੀਏਟ ਹੋਈ, ਇਸ ਨੂੰ ਹੈਂਡਲ ਕਰਨ ਦਾ ਕੰਮ ਮੈਨੇਜਰ ਦਾ ਹੁੰਦਾ, ਉਸ ਨੂੰ ਹੈਂਡਲ ਕਰਨ ਦਾ ਕੰਮ ਨਾ ਕਿ ਕਲਰਕ ਦਾ ਹੁੰਦਾ, ਠੀਕ ਹੈ, ਨਾ ਕਿ ਸਟਾਫ ਦਾ ਹੁੰਦਾ, ਠੀਕ ਹੈ, ਇਹ ਮੈਨੇਜਰ ਹੀ ਇਹਨੂੰ ਹੈਂਡਲ ਕਰੇਗਾ। ਉਸ ਦਾ ਮੈਨੇਜਰ ਇਹਦੀ ਵੀ ਹੈਲਪ ਲਵੇ ਹਨਾ, ਆਪਣੇ ਆਪਣੇ ਨੀਚੇ ਵਾਲੇ ਅਸਿਸਟੈਂਟ ਦੀ ਵੀ ਹੈਲਪ ਲਵੇ, ਬਟ ਇਨ ਦਾ ਐਂਡ ਡਿਸੀਜਨ ਮੇਕਰ ਕੌਣ ਹੋਏਗਾ? ਮੈਨੇਜਰ ਹੋਏਗਾ। ਉਸ ਵਕਤ ਦੇ ਉਸ ਟਾਈਮ ਦੀ ਜਿਹੜੀਆਂ ਕ੍ਰਾਈਸਿਸ ਆ ਉਹਨੂੰ ਰਿਜ਼ੋਲਵ ਕਰਨ ਦਾ ਕੰਮ ਲਈ ਕਿਹੜਾ ਰੋਲ ਨਿਭਾਏਗਾ ਮੈਨੇਜਰ? ਡਿਸਟਰਬੈਂਸ ਹੈਂਡਲਰ ਦਾ ਰੋਲ ਨਿਭਾਏਗਾ। ਸੋ ਇਹਦਾ ਆਨਸਰ ਕੀ ਆਏਗਾ? ਡੀ ਆਪਸ਼ਨ। ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ, ਠੀਕ ਹੈ, ਕਿਉਂਕਿ ਨੈਗੋਸ਼ੀਏਟਰ ਦਾ ਰੋਲ ਨਹੀਂ ਨਿਭਾ ਸਕਦਾ, ਐਂਟਰਪ੍ਰੀਨਿਓਰ ਦਾ ਰੋਲ ਨਹੀਂ ਨਿਭਾ ਸਕਦਾ। ਦੈਨ ਐਂਟਰਪ੍ਰੀਨਿਓਰ ਵਿੱਚ ਉਹ ਸਿਰਫ ਸੈਲਫ ਬਾਰੇ ਸੋਚਣ ਦੀ ਕੋਸ਼ਿਸ਼ ਕਰੇਗਾ। ਮੈਂ ਤੁਹਾਨੂੰ ਦੱਸ ਦਵਾਂ, ਸੈਲਫ ਬਾਰੇ ਸੋਚਣ ਉਹ ਕਦੀ ਵੀ ਕੰਪਨੀ ਬਾਰੇ ਕਦੀ ਨਹੀਂ ਸੋਚੇਗਾ। ਕੰਪਨੀ ਬਿਹਾਫ ਯਾਨੀ ਕਿ ਐਂਟਰਪ੍ਰੀਨਿਓਰ ਵਿੱਚ ਸੈਲਫ ਸਮਝਦੇ ਹੋ ਕਿ ਹੋ ਸਕਦਾ ਹੈ ਕਿ ਐਂਟਰਪ੍ਰੀਨਿਓਰ ਪ੍ਰੋਫਿਟ ਬਾਰੇ ਸੋਚੇ, ਲੋਸ ਬਾਰੇ ਸੋਚੇ, ਠੀਕ ਹੈ, ਮਗਰ ਇੱਕ ਨੋਰਮਲ ਕੰਪਨੀ ਦਾ ਪਰਸਨ ਜਿਹੜਾ ਹੁੰਦਾ ਹੈ, ਕੰਪਨੀ ਦਾ ਜਿਹੜਾ ਰੋਲ ਨਿਭਾਉਣ ਵਾਲਾ ਹੁੰਦਾ ਹੈ, ਜੇ ਉਸਨੂੰ ਕੋਈ ਰੋਲ ਆਪਾਂ ਰਿਸਪੋਂਸੀਬਿਲਿਟੀ ਦਿੰਦੇ ਹਾਂ, ਮੰਨ ਲਓ ਤੁਸੀਂ ਹੈਜ਼ ਆ ਪ੍ਰੋਫਿਟ, ਤੁਹਾਡਾ ਬੋਸ ਜਿਹੜਾ ਤੁਹਾਡੇ ਪ੍ਰੋਫਿਟ ਲਈ ਸੋਚੇਗਾ ਜਾਂ ਲੋਸ ਲਈ ਸੋਚੇਗਾ, ਮਗਰ ਤੁਸੀਂ ਕਿਸੇ ਨੂੰ ਅਪੁਆਇੰਟ ਕੀਤਾ ਹੈਜ਼ ਆ ਮੈਨੇਜਰ, ਮੈਨੇਜਰ ਦੇ ਹੱਥ 'ਚ ਪੂਰੀ ਕੰਪਨੀ ਹੈ, ਉਹਨੇ ਪ੍ਰੋਫਿਟ ਬਾਰੇ ਵੀ ਸੋਚਣਾ, ਉਹਨੇ ਸਟਾਫ ਬਾਰੇ ਵੀ ਸੋਚਣਾ, ਉਹਨੇ ਕ੍ਰਾਈਸਿਸ ਬਾਰੇ ਵੀ ਸਭ ਕੁਝ ਸੋਚਣਾ, ਸਮਝ ਰਹੇ ਹੋ? ਮਗਰ ਬਹੁਤ ਸਾਰਾ ਧਿਆਨ ਹਮੇਸ਼ਾ ਪ੍ਰੋਫਿਟ ਲੋਸ ਹੀ ਹੁੰਦਾ, ਉਹ ਛੱਡ ਯਾਰ ਲੋਸ ਹੋ ਗਿਆ, ਉਹ ਛੱਡ ਯਾਰ ਪ੍ਰੋਫਿਟ ਹੋ ਗਿਆ, ਉਹਨੂੰ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੇ ਸਟਾਫ ਤੋਂ ਕਿ ਸਟਾਫ ਕਿਹੜੇ ਮਤਲਬ ਸਿਚੁਏਸ਼ਨ ਤੋਂ ਗੁਜ਼ਰ ਰਹੇ, ਸਮਝ ਰਹੇ ਹੋ? ਉਸ ਤੋਂ ਬਾਅਦ ਅਗਲਾ ਕੁਐਸਚਨ ਦੇਖੋ, ਧਿਆਨ ਨਾਲ ਮੇਰੇ ਨਾਲ ਪੜ੍ਹੋ। ਗਰੁੱਪ ਬ੍ਰੇਨਸਟਾਰਮਿੰਗ, ਠੀਕ ਹੈ, ਗਰੁੱਪ ਬ੍ਰੇਨਸਟਾਰਮਿੰਗ ਇਨਕਰੇਜ ਕਰਦਾ ਹੈ ਇਸ ਇਹਨਾਂ ਵਿੱਚੋਂ ਸਾਰੀ ਚੀਜ਼ਾਂ ਇੱਕ ਨੂੰ ਛੱਡ ਕੇ। ਕੋਈ ਦੱਸ ਸਕਦਾ ਜੋ ਆਪਾਂ ਗਰੁੱਪ 'ਚ ਬਹਿ ਕੇ ਡਿਸਕਸ਼ਨ ਕਰਦੇ ਹਾਂ ਕਿਸੇ ਟੌਪਿਕ ਨੂੰ ਲੈ ਕੇ, ਆਪਾਂ ਉਸਦੇ ਉੱਪਰ ਪੁਆਇੰਟ ਰੱਖਣ ਦੀ ਪੁਆਇੰਟ ਆਫ ਵਿਊ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਉਸ ਵਿੱਚ ਆਪਾਂ ਐਕਸਰਸਾਈਜ਼ ਕਰਦੇ ਹਾਂ, ਕੋਈ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਲਈ ਆਪਾਂ ਆਪਣੇ ਪੁਆਇੰਟ ਆਫ ਵਿਊ ਦਿੰਦੇ ਹਾਂ, ਇਸ ਤਰ੍ਹਾਂ ਦੀ ਗਰੁੱਪ ਬ੍ਰੇਨਸਟਾਰਮਿੰਗ ਵਿੱਚ ਠੀਕ ਹੈ, ਇਹਨਾਂ ਚਾਰਾਂ ਵਿੱਚ ਸਾਰੀ ਚੀਜ਼ ਆਪਾਂ ਇਨਕਰੇਜ ਕਰਦੇ ਹਾਂ ਕਿਸੇ ਇੱਕ ਚੀਜ਼ ਨੂੰ ਛੱਡ ਕੇ, ਸਮਝ ਗਏ? ਇਹ ਗਰੁੱਪ ਬ੍ਰੇਨਸਟਾਰਮਿੰਗ ਇਨਕਰੇਜ ਕਰਦੀ ਹੈ ਸਾਰੀ ਚੀਜ਼ਾਂ ਨੂੰ ਇੱਕ ਚੀਜ਼ ਨੂੰ ਛੱਡ ਕੇ। ਟੀਮ ਬਿਲਡਿੰਗ, ਅਲਟਰਨੇਟਿਵਸ ਨੂੰ ਐਨਾਲਾਈਜ਼ ਕਰਨਾ, ਕਨਵਰਜੈਂਟ ਥਿੰਕਿੰਗ, ਅਨਇਨਹੈਬਿਟਿਡ ਵਰਬਲਾਈਜੇਸ਼ਨ, ਇਹਨਾਂ ਚਾਰਾਂ 'ਚ ਕਿਹੜਾ ਐਸਾ ਆਪਸ਼ਨ ਹੈ ਜੋ ਆਪਾਂ ਮਤਲਬ ਆਸਾਨੀ ਤਰੀਕੇ ਨਾਲ ਉਹਨੂੰ ਕੱਢ ਸਕਦੇ ਹਾਂ ਕਿ ਇਹ ਤਾਂ ਗਰੁੱਪ ਬ੍ਰੇਨਸਟਾਰਮਿੰਗ ਨੂੰ ਇਨਕਰੇਜ ਯਾਨੀ ਕਿ ਨਹੀਂ ਕਰਦਾ। ਜਲਦੀ ਦੱਸੋ ਇਹਦਾ ਆਨਸਰ ਕੀ ਆਏਗਾ? ਮੈਂ ਤੁਹਾਨੂੰ ਥੋੜਾ ਦੱਸ ਰਿਹਾ ਕਿ ਜਿਹੜੀ ਆਪਾਂ ਗਰੁੱਪ ਬ੍ਰੇਨਸਟਾਰਮਿੰਗ ਹੁੰਦੀ ਹੈ ਉਹ ਇਨਕਰੇਜ ਕਰਦੀ ਹੈ ਇਹਨਾਂ ਚਾਰਾਂ ਵਿੱਚੋਂ ਕਿਸੇ ਇੱਕ ਚੀਜ਼ ਨੂੰ ਇਨਕਰੇਜ ਨਹੀਂ ਕਰਦੀ, ਯਾਨੀ ਕਿ ਉਹ ਐਕਸੈਪਸ਼ਨ ਹੈ। ਕੋਈ ਦੱਸ ਸਕਦਾ ਮੈਨੂੰ?
ਦੇਖੋ ਜਦੋਂ ਵੀ ਗਰੁੱਪ ਬ੍ਰੇਨਸਟਾਰਮਿੰਗ ਹੋ ਰਹੀ, ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਹਰੇਕ ਕੋਈ ਆਪਣਾ ਪੁਆਇੰਟ ਆਫ ਵਿਊ ਉਤਰਦਾ, ਤਾਂ ਉਸ ਵਕਤ ਕਨਵਰਜੈਂਟ ਥਿੰਕਿੰਗ ਕਿਵੇਂ ਹੋ ਜਾਏਗੀ, ਇਕਸਾਰ ਸੋਚ ਕਿਵੇਂ ਹੋ ਜਾਏਗੀ, ਆਪਣੇ ਆਪ ਚ ਹੀ ਗਲਤ ਹੈ ਨਾ ਆਪਸ਼ਨ, ਤਾਂ ਇਸਦਾ ਆਂਸਰ ਆਏਗਾ ਸੀ ਆਪਸ਼ਨ। ਠੀਕ ਹੈ, ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ। ਡਨ, ਚਲੋ ਉਸ ਤੋਂ ਬਾਅਦ ਅਗਲਾ ਕੁਸ਼ਚਨ ਦੇਖੋ, ਧਿਆਨ ਨਾਲ ਮੇਰੇ ਨਾਲ ਪੜ੍ਹੋ। ਆਪਣਾ ਹੈਗਾ ਡੈਸ਼ ਇਜ਼ ਅ ਨੋਟ ਵਨ ਆਫ ਦੀ 8 ਸਟੈਪਸ ਇਨ ਦ ਡਿਸੀਜਨ ਮੇਕਿੰਗ ਪ੍ਰੋਸੈਸ। ਡਿਸੀਜਨ ਮੇਕਿੰਗ ਪ੍ਰੋਸੈਸ ਵਿੱਚ ਆਪਾਂ ਘੱਟੋ ਘੱਟ 8 ਸਟੈਪਸ ਲੈਣੇ ਹੀ ਆ, ਉਸ ਵਿੱਚ ਇੱਕ ਐਸਾ ਸਟੈਪ ਹੈ ਜੋ ਇਸਦਾ ਹਿੱਸਾ ਨਹੀਂ ਹੈ। ਇਹਨਾਂ ਚਾਰਾਂ ਆਪਸ਼ਨਾਂ ਵਿੱਚ ਇੱਕ ਐਸਾ ਸਟੈਪ ਹੈ ਜੋ 8 ਸਟੈਪਸ ਦਾ ਹਿੱਸਾ ਨਹੀਂ ਹੈ। ਜਦੋਂ ਵੀ ਆਪਾਂ ਕੋਈ ਡਿਸੀਜਨ ਲੈਣਾ ਹੁੰਦਾ, ਉਸ ਵਿੱਚ ਆਪਾਂ ਸਟੈਪ ਬਾਏ ਸਟੈਪ ਚੱਲਦੇ ਹਾਂ। ਇਹਨਾਂ ਚਾਰਾਂ ਵਿੱਚ ਇੱਕ ਐਸਾ ਸਟੈਪ ਹੈ ਜੋ 8 ਸਟੈਪਸ ਜਿਹੜੇ ਹੁੰਦੇ ਡਿਸੀਜਨ ਮੇਕਿੰਗ ਦੇ, ਉਹਦਾ ਹਿੱਸਾ ਨਹੀਂ ਹੈ। ਇਹ ਤੁਹਾਨੂੰ ਮੈਂ ਇੱਕ ਮਤਲਬ ਇੱਕ ਕੁਐਸਚਨ ਰੱਖ ਰਿਹਾ ਤੁਹਾਡੇ ਸਾਹਮਣੇ। ਇਹ ਨਹੀਂ ਕਿ ਡਿਸੀਜਨ ਮੇਕਿੰਗ 8 ਸਟੈਪਸ ਹੀ ਹੁੰਦੇ, ਮੰਨ ਕਰ ਚੱਲੋ ਕਿ 8 ਸਟੈਪਸ ਹੋ, ਉਸ ਵਿੱਚ ਇੱਕ ਐਸਾ ਸਟੈਪ ਜੋ ਇਹਦਾ ਹਿੱਸਾ ਨਹੀਂ ਹੋ ਸਕਦਾ। ਸੋਚੋ, ਇਹਦਾ ਆਂਸਰ ਆ ਰਹੇਗਾ ਆਪਣਾ, ਦੱਸੋ ਡੀ ਆਪਸ਼ਨ। ਠੀਕ ਹੈ, ਪ੍ਰੋਬਲਮ ਨੂੰ ਆਈਡੈਂਟੀਫਾਈ ਕਰਨ ਦਾ ਕੰਮ, ਠੀਕ ਹੈ, ਐਨਾਲਾਈਜ਼ ਕਰਨ ਦਾ ਕੰਮ, ਠੀਕ ਹੈ, ਡਿਸੀਜਨ ਇੰਪਲੀਮੈਂਟ ਕਰਨ ਦਾ ਕੰਮ, ਮਗਰ ਡੈਲੀਗੇਟ ਕਰਨ ਦਾ ਕੰਮ ਨਹੀਂ ਹੋ ਸਕਦਾ। ਠੀਕ ਹੈ, ਫੈਸਲਾ ਲੈਣ ਜਿਹੜਾ ਕੰਮ ਸੌਂਪਣਾ ਹੁੰਦਾ ਜਿਹੜਾ, ਉਹ ਇਹਦਾ ਹਿੱਸਾ ਨਹੀਂ ਬਣ ਸਕਦਾ। ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ, ਇਹ ਤਾਂ ਆਪਸ ਦੀ ਗੱਲ ਹੈ, ਇਹ ਤਾਂ ਡਿਸੀਜਨ ਮੇਕਿੰਗ ਦਾ ਹਿੱਸਾ ਹੈ। ਇਸ ਵਿੱਚ ਜੇ ਤੁਸੀਂ ਫੈਸਲਾ ਲੈਣ ਦਾ ਵੀ ਕੰਮ ਤੁਸੀਂ ਕਿਸੇ ਹੋਰ ਨੂੰ ਸੌਂਪ ਦੋਗੇ, ਫਿਰ ਤਾਂ ਹੋ ਗਿਆ ਕੰਮ, ਤੁਸੀਂ ਧਿਆਨ ਚ ਰੱਖ ਸਕਦੇ ਹੋ। ਡਨ, ਓਕੇ। ਸੋ ਅਗਲਾ ਕੁਸ਼ਚਨ, ਅਗਲੇ ਕੁਸ਼ਚਨ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂ, ਪੰਜਾਬ ਪੁਲਿਸ ਦਾ ਬੈਚ ਸਟਾਰਟ ਹੋਣ ਜਾ ਰਿਹਾ 1 ਅਪ੍ਰੈਲ ਤੋਂ। ਠੀਕ ਹੈ, 1 ਅਪ੍ਰੈਲ ਤੋਂ ਸਟਾਰਟ ਹੋਣ ਜਾ ਰਿਹਾ। ਆਲਰੇਡੀ ਐਡਮਿਸ਼ਨਸ ਹੋ ਰਹੀਆਂ ਨੇ, ਬੱਚਿਆਂ ਨੂੰ ਪਤਾ ਕਿ ਪੰਜਾਬ ਪੁਲਿਸ ਦੀਆਂ 10,000 ਭਰਤੀਆਂ ਆਣੀਆਂ ਨੇ, ਅਲੱਗ ਅਲੱਗ ਕੈਟਾਗਰੀ ਵਿੱਚ ਆਣਗੀਆਂ। ਡਨ, ਜਿਨ੍ਹਾਂ ਬੱਚੇ ਨੇ ਤਿਆਰੀ ਸ਼ੁਰੂ ਨਹੀਂ ਕੀਤੀ ਉਹ ਕਰਨ, ਲਾਈਵ ਕਲਾਸਿਸ ਪਲੱਸ ਪੀਡੀਐਫਸ ਵੀ ਮਿਲਣਗੇ। ਜਿਹੜੇ ਬੱਚੇ ਲਾਈਵ ਕਲਾਸਿਸ ਨਹੀਂ ਲਗਾ ਸਕਦੇ, ਉਹਨਾਂ ਨੂੰ ਰਿਕਾਰਡਡ ਕਲਾਸਿਸ ਵੀ ਮਿਲ ਜਾਣਗੀਆਂ। ਠੀਕ ਹੈ, ਡਾਊਨਲੋਡ ਕਰੋ ਐਪ, ਠੀਕ ਹੈ, ਰਜਿਸਟਰ ਕਰੋ ਆਪਣੇ ਆਪ ਨੂੰ। 999 ਦਾ ਇਹ ਕੋਰਸ ਹੈ, ਤੁਸੀਂ ਲੈ ਸਕਦੇ ਹੋ। ਠੀਕ ਹੈ, 999 ਦਾ ਇਹ ਕੋਰਸ ਹੈ, ਤੁਸੀਂ ਲੈ ਸਕਦੇ ਹੋ। ਐਪ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਈਜ਼ੀਲੀ ਜਾ ਕੇ ਸਟੋਰ ਆਪਸ਼ਨ ਵਿੱਚ ਜਾ ਕੇ ਲੈ ਸਕਦੇ ਹੋ, ਜੇ ਕੋਈ ਵੀ ਪ੍ਰੋਬਲਮ ਆਵੇ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਅਗਲਾ ਕੁਐਸਚਨ, ਆਲ ਆਫ ਦੀ ਫੋਲੋਇੰਗ ਆਰ ਦੀ ਲੈਵਲਸ ਆਫ ਕਮਿਊਨੀਕੇਸ਼ਨ ਸਟੈਪ। ਹੁਣ ਕਮਿਊਨੀਕੇਸ਼ਨ ਦੇ ਕੁਝ ਲੈਵਲਸ ਨੇ, ਇੱਕ ਚੀਜ਼ ਨੂੰ ਛੱਡ ਕੇ ਇਹਨਾਂ ਚਾਰਾਂ ਚ ਕਿਹੜਾ ਮਤਲਬ ਆਪਸ਼ਨ ਹੈ ਜੋ ਕਮਿਊਨੀਕੇਸ਼ਨ ਦੇ ਲੈਵਲ ਦਾ ਹਿੱਸਾ ਨਹੀਂ ਬਣਦਾ। ਜਿੰਨੇ ਵੀ ਲੈਵਲਸ ਹੁੰਦੇ ਕਮਿਊਨੀਕੇਸ਼ਨ ਦਾ, ਉਹਦਾ ਹਿੱਸਾ ਨਹੀਂ ਬਣਦਾ। ਕੋਈ ਦੱਸ ਸਕਦਾ ਇੰਟਰਪਰਸਨਲ ਕਮਿਊਨੀਕੇਸ਼ਨ, ਇੰਟਰਪਰਸਨਲ ਪਰਸਨ ਕਮਿਊਨੀਕੇਸ਼ਨ, ਮੀਡੀਏਟਡ ਕਮਿਊਨੀਕੇਸ਼ਨ, ਫਰੇਮ ਕਮਿਊਨੀਕੇਸ਼ਨ? ਇਹਦਾ ਆਂਸਰ ਆ ਰਹੇਗਾ ਆਪਣਾ ਡੀ, ਫਰੇਮ ਕਮਿਊਨੀਕੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਰਹੀ। ਕਮਿਊਨੀਕੇਸ਼ਨ ਦੇ ਲੈਵਲ ਵਿੱਚ ਜਦੋਂ ਆਪਾਂ ਇੱਕ ਥਾਂ ਦੂਜੀ ਥਾਂ ਆਪਣੀ ਕਮਿਊਨੀਕੇਟ ਕਰਨਾ ਹੁੰਦਾ ਹੈ, ਔਰ ਆਪਣੇ ਸਟਾਫ ਵਿੱਚ ਵੀ, ਉਹਦੇ ਵਿੱਚ ਫਰੇਮ ਤਰ੍ਹਾਂ ਦੀ ਕੋਈ ਕਮਿਊਨੀਕੇਸ਼ਨ ਨਹੀਂ ਹੁੰਦੀ, ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ। ਡਨ, ਓਕੇ, ਸਮਝ ਰਹੇ ਹੋ? ਠੀਕ ਹੈ, ਜੇ ਕੋਈ ਡਾਊਟ ਹੈ ਤਾਂ ਕਮੈਂਟ ਸੈਕਸ਼ਨ ਚ ਮੈਨੂੰ ਪੁੱਛੋ, ਮੈਂ ਤੁਹਾਨੂੰ ਉਸ ਵਿੱਚ ਆਂਸਰ ਦਵਾਂਗਾ। ਠੀਕ ਹੈ, ਉਸ ਵਿੱਚ ਜੇ ਤੁਹਾਨੂੰ ਡਾਊਟ ਹੈ ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਠੀਕ ਹੈ, ਸਮਝ ਰਹੇ ਹੋ? ਓਕੇ, ਜਦੋਂ ਆਪਾਂ ਫਰੇਮ ਕਮਿਊਨੀਕੇਸ਼ਨ ਦੀ ਗੱਲ ਕਰਦੇ ਹਾਂ, ਇੱਕ ਮੰਨ ਲਓ ਕਿ ਇੱਕ ਥਿਊਰੀ ਹੈ ਮਾਸ ਕਮਿਊਨੀਕੇਸ਼ਨ ਦੀ, ਜਿਸ ਵਿੱਚ ਇਹ ਕਿਹਾ ਜਾਂਦਾ ਕਿ ਜਿਹੜਾ ਮਤਲਬ ਕਿਸ ਤਰ੍ਹਾਂ ਆਪਾਂ ਆਪਣੀ ਇਨਫੋਰਮੇਸ਼ਨ ਪ੍ਰੈਜੈਂਟ ਕਰ ਰਹੇ ਹਾਂ ਪਬਲਿਕ ਦੇ ਸਾਹਮਣੇ, ਉਹ ਚੀਜ਼ ਤੁਹਾਨੂੰ ਕਮਿਊਨੀਕੇਸ਼ਨ ਦੇ ਲੈਵਲ 'ਚ ਨਹੀਂ ਦੇਖਣ ਨੂੰ ਮਿਲਦੀ। ਦੈਨ, ਓਕੇ, ਜਿਵੇਂ ਮੀਡੀਆ ਹੈ, ਮੀਡੀਆ ਕੀ ਕਰਦਾ ਹੁੰਦਾ, ਮੀਡੀਆ ਕੀ ਕਰਦਾ ਹੁੰਦਾ, ਹਾਈਲਾਈਟ ਕਰਦਾ ਹੁੰਦਾ ਸਰਟੇਨ ਇਵੈਂਟਸ ਨੂੰ, ਅਨਾ ਪਲੇਸਿਸ ਨੂੰ। ਠੀਕ ਹੈ, ਪਰਟੀਕੂਲਰ ਕੰਟੈਸਟ ਨਾਲ ਲਗਾ ਕੇ ਇਨਕਰੇਜ ਕਰੇਗਾ। ਠੀਕ ਹੈ, ਇਹ ਮਤਲਬ ਕਿ ਤੁਸੀਂ ਇਸ ਚੀਜ਼ ਨੂੰ ਦੇਖੋ, ਹੈ ਨਾ, ਕਮਿਊਨੀਕੇਟ ਕਰਨ ਦੀ ਗੱਲ ਰੱਖੇਗਾ ਇੱਕ ਤਰੀਕੇ ਨਾਲ। ਅਸੀਂ ਜਦੋਂ ਆਪਾਂ ਮੀਡੀਆ ਨੂੰ ਦੇਖ ਰਹੇ ਹੁੰਦੇ ਹਾਂ ਨਾ, ਤਾਂ ਕਿਤੇ ਨਾ ਕਿਤੇ ਸਾਡੀ ਵਾਰਤਾਲਾਪ ਅੰਦਰੋਂ ਦੀ ਅੰਦਰੋਂ ਚੱਲ ਰਹੀ ਹੁੰਦੀ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਫਰੇਮ ਕਮਿਊਨੀਕੇਸ਼ਨ। ਠੀਕ ਹੈ, ਤੁਸੀਂ ਸਮਝਣ ਦੀ ਕੋਸ਼ਿਸ਼ ਕਰ ਸਕਦੇ ਹੋ। ਡਨ, ਚਲੋ, ਇਨ ਵਿਚ ਆਰਗੇਨਾਈਜੇਸ਼ਨਲ ਫੋਰਮ ਆਰ ਦੇਅਰ ਡਿਊਲ ਔਰ ਮਲਟੀਪਲ ਲਾਈਨਸ ਆਫ ਅਥਾਰਟੀ? ਕੋਈ ਦੱਸ ਸਕਦਾ ਮੈਨੂੰ, ਮੈਟ੍ਰਿਕਸ, ਮੋਡੂਲਰ, ਮਲਟੀ ਡਿਵੀਜ਼ਨਲ, ਡੀਸੈਂਟਰਲਾਈਜ਼? ਕਿਹੜੇ ਐਸੇ ਆਰਗੇਨਾਈਜੇਸ਼ਨ ਫੋਰਮ ਸਾਨੂੰ ਡਿਊਲ ਤੇ ਮਲਟੀਪਲ ਲਾਈਨਸ ਦੀ ਅਥਾਰਟੀ ਦੇਖਣ ਨੂੰ ਮਿਲਦੀ ਹੈ? ਕੋਈ ਇੱਕ ਪਰਸਨ ਨਹੀਂ ਹੁੰਦਾ ਅਥਾਰਟੀ ਦਾ, ਜਾਂ ਤਾਂ ਉਸ ਵਿੱਚ ਦੋ ਬੰਦੇ ਰਿਸਪੋਂਸਿਬਿਲਟੀ ਨਿਭਾ ਰਹੇ ਹੁੰਦੇ ਆ, ਤਾਂ ਦੋ ਜਾਂ ਦੋ ਤੋਂ ਚਾਰ ਬੰਦੇ ਰਿਸਪੋਂਸਿਬਿਲਟੀ ਨਿਭਾ ਰਹੇ ਹੁੰਦੇ ਆ। ਯਾਨੀ ਕਿ ਤਿੰਨ ਬੰਦੇ ਵੀ ਹੋ ਸਕਦੇ ਆ, ਦੋ ਬੰਦੇ ਵੀ ਹੋ ਸਕਦੇ ਆ, ਦੋ ਤੋਂ ਜ਼ਿਆਦਾ, ਤਿੰਨ, ਚਾਰ, ਪੰਜ ਬੰਦੇ ਵੀ ਅਥਾਰਟੀ ਨਿਭਾਉਣ ਵਾਲੇ ਹੋ ਸਕਦੇ ਆ। ਕਿ ਕੈਸੇ ਹੈ, ਕਿਸ ਐਸੇ ਆਰਗੇਨਾਈਜੇਸ਼ਨ ਫੋਰਮ ਸਾਨੂੰ ਇਹ ਚੀਜ਼ ਦੇਖਣ ਨੂੰ ਮਿਲਦੀ ਹੈ? ਇਹਦਾ ਆਂਸਰ ਆ ਰਹੇਗਾ ਸਾਨੂੰ ਮੈਟ੍ਰਿਕਸ। ਠੀਕ ਹੈ, ਕਿਸ ਵਿੱਚ ਦੇਖਣ ਨੂੰ ਮਿਲਦੀ ਹੈ? ਮੈਟ੍ਰਿਕਸ, ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ। ਅਗਲਾ ਕੁਐਸਚਨ ਆ ਗਈ ਨਾ ਗੱਲ, ਫੰਕਸ਼ਨਲ ਮੈਨੇਜਰ ਆਰ ਰਿਸਪੋਂਸਿਬਲ। ਫੰਕਸ਼ਨਲ ਮੈਨੇਜਰ ਕਿਹਦੇ ਲਈ ਰਿਸਪੋਂਸਿਬਲ ਹੁੰਦੇ ਨੇ, ਹੁਣ ਦੱਸ ਸਕਦਾ ਹੈ?
ਫੋਰ ਸਿੰਗਲ ਏਰੀਆ ਦੀ ਐਕਟੀਵਿਟੀ ਲਈ, ਫੋਰ ਅਪਰ ਲੈਵਲ ਆਫ ਮੈਨੇਜਮੈਂਟ ਦੇ ਸਟਾਫ ਲਈ, ਫੋਰ ਕੰਪਲੈਕਸ ਓਰਗਨਾਈਜੇਸ਼ਨ ਸਬ ਯੂਨਿਟਸ ਲਈ, ਫੋਰ ਓਬਟੇਨਿੰਗ ਦੀ ਕਾਪੀਰਾਈਟਸ ਐਂਡ ਪੇਟੈਂਟ ਫੋਰ ਨਿਊਲੀ ਡਿਵੈਲਪਡ ਪ੍ਰੋਸੈਸਿਸ ਐਂਡ ਇਕਵਿਪਮੈਂਟ। ਕੋਈ ਦੱਸ ਸਕਦਾ ਮੈਨੂੰ ਉਹਨਾਂ ਚਾਰਾਂ 'ਚ ਕਿਹੜਾ ਆਪਸ਼ਨ ਠੀਕ ਹੋਏਗਾ? ਦੇਖੋ ਫੰਕਸ਼ਨ ਮੈਨੇਜਰ ਦਾ ਕੰਮ ਅਪਰ ਸਟਾਫ ਲਈ ਹੁੰਦਾ ਹਮੇਸ਼ਾ। ਦੇਖਣਾ ਜਿਹੜਾ ਅਪਰ ਸਟਾਫ ਲਈ ਹੋਏਗਾ ਤਾਂ ਤੁਸੀਂ ਇਹਨੂੰ ਧਿਆਨ 'ਚ ਰੱਖਣਾ ਉਸਦੇ ਅਧੀਨ ਜਿਹੜੀ ਐਕਟੀਵਿਟੀ ਵੀ ਆਏਗੀ, ਉਸਦੇ ਅਧੀਨ ਜਿਹੜੀ ਐਕਟੀਵਿਟੀ ਵੀ ਆਏਗੀ ਉਹ ਇੱਕ ਨਾਲੋਂ ਜ਼ਿਆਦਾ ਨਹੀਂ ਹੋ ਸਕਦੀ, ਇੱਕ ਏਰੀਆ ਨਾਲੋਂ ਜ਼ਿਆਦਾ ਨਹੀਂ ਹੋ ਸਕਦੀ। ਉਸ ਕੋਲ ਜਿਹੜੀ ਐਕਟੀਵਿਟੀ ਹੋਏਗੀ ਉਹ ਸਿੰਗਲ ਏਰੀਆ ਦੀ ਐਕਟੀਵਿਟੀ ਹੋਏਗੀ। ਡਨ, ਉਹ ਏਰੀਆ ਕਿੰਨਾ ਹੋ ਸਕਦਾ ਉਹ ਤਾਂ ਡਿਪੈਂਡ ਕਰਦਾ ਹੈ ਉਸ ਤੋਂ ਮਤਲਬ ਵਰਕ ਤੇ ਜਾਂ ਉਸ ਏਰੀਏ ਤੇ ਜਾਂ ਮਤਲਬ ਜਿਸ ਤਰ੍ਹਾਂ ਦਾ ਕ੍ਰਾਈਟੀਰੀਆ ਬਣਾਇਆ। ਬਟ ਫੰਕਸ਼ਨ ਮੈਨੇਜਰ ਕੋਲ ਇੱਕ ਸਿੰਗਲ ਏਰੀਆ ਦੀ ਐਕਟੀਵਿਟੀ ਹੁੰਦੀ ਹੈ। ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ ਇਹਦਾ ਆਂਸਰ ਆਏਗਾ ਆਪਣਾ ਏ ਆਪਸ਼ਨ, ਇਹਦਾ ਆਂਸਰ ਆਏਗਾ ਆਪਣਾ ਏ ਆਪਸ਼ਨ। ਠੀਕ ਹੈ, ਵਿਚ ਆਫ ਦਾ ਫੋਲੋਇੰਗ ਇਜ਼ ਅ ਡਿਟਰਮੀਨੈਂਟ ਆਫ ਦੀ ਆਰਗੇਨਾਈਜ਼ੇਸ਼ਨ ਸਟਰਕਚਰ? ਕੋਈ ਦੱਸ ਸਕਦਾ ਮੈਨੂੰ? ਟੈਕਨੋਲੋਜੀ, ਸੈਂਟਰਲਾਈਜੇਸ਼ਨ, ਸਾਈਜ਼ ਆਫ ਦੀ ਵਰਕਿੰਗ ਯੂਨਿਟ, ਕੋਆਰਡੀਨੇਸ਼ਨ ਆਫ ਐਕਟੀਵਿਟੀਜ਼। ਕਿਸੇ ਵੀ ਆਰਗੇਨਾਈਜੇਸ਼ਨ ਸਟਰਕਚਰ ਟੈਕਨੋਲੋਜੀ ਦਾ ਕੰਮ ਸਭ ਤੋਂ ਜ਼ਿਆਦਾ ਹੁੰਦਾ ਹੈ। ਠੀਕ ਹੈ, ਜਦ ਉਸਨੇ ਅੱਗੇ ਪਰਫੋਰਮ ਕਰਨਾ ਹੈ, ਆਪਣੇ ਆਪ ਨੂੰ ਰਿਫੋਰਮ ਵੀ ਕਰਨਾ ਹੁੰਦਾ ਹੈ, ਹੈ ਨਾ, ਉਸ ਵਿੱਚ ਟੈਕਨੋਲੋਜੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਠੀਕ ਹੈ, ਤੋ ਇਸਦਾ ਆਂਸਰ ਆਏਗਾ ਆਪਣਾ ਏ ਆਪਸ਼ਨ। ਠੀਕ ਹੈ, ਟੈਕਨੋਲੋਜੀ ਆਏਗਾ। ਉਸ ਤੋਂ ਬਾਅਦ ਇਨ ਕਮਿਊਨੀਕੇਸ਼ਨ ਮੈਨੇਜਮੈਂਟ ਟੂ ਐਸਿਮੂਲੇਟ ਥਰੂ ਦੀ ਮਾਇੰਡ ਔਰ ਸੈਂਸ ਇਜ਼ ਅ ਪ੍ਰੋਸੈਸ ਆਫ ਕਮਿਊਨੀਕੇਸ਼ਨ ਮੈਨੇਜਮੈਂਟ ਵਿੱਚ ਜਦੋਂ ਆਪਾਂ ਕੀ ਨਾਮ ਹੈ ਐਸਿਮੂਲੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਮਾਇੰਡ ਦੇ ਥਰੂ, ਠੀਕ ਹੈ, ਸੈਂਸਿਸ ਦੇ ਥਰੂ, ਇਸ ਪ੍ਰੋਸੈਸ ਨੂੰ ਆਪਾਂ ਕੀ ਕਹਿੰਦੇ ਹਾਂ? ਕੋਈ ਦੱਸ ਸਕਦਾ ਮੈਨੂੰ ਇਸ ਪ੍ਰੋਸੈਸ ਨੂੰ ਆਪਾਂ ਕੀ ਕਹਿੰਦੇ ਹਾਂ? ਜਲਦੀ ਦੱਸੋ, ਇਹ ਆਪਣਾ ਪ੍ਰੋਸੈਸ ਹੋ ਜਾਏਗਾ। ਦੱਸੋ ਇਸ ਪ੍ਰੋਸੈਸ ਦਾ ਨਾਮ ਕੀ ਹੈ? ਇਸ ਪ੍ਰੋਸੈਸ ਦਾ ਨਾਮ ਹੈ ਡੀਕੋਡਿੰਗ। ਇਸ ਪ੍ਰੋਸੈਸ ਦਾ ਕੀ ਨਾਮ ਹੈ? ਡੀਕੋਡਿੰਗ। ਧਿਆਨ ਵਿੱਚ ਰੱਖ ਸਕਦੇ ਹੋ। ਡਨ, ਓਕੇ, ਸਮਝ ਰਹੇ ਹੋ? ਚਲੋ, ਉਸ ਤੋਂ ਬਾਅਦ ਡੈਸ਼ ਇਜ਼ ਦਾ ਇੰਡੀਵਿਜੁਅਲ ਕੈਪੈਸਿਟੀ ਟੂ ਇਨਫਲੂਐਂਸ ਡਿਸੀਜ਼ਨ। ਕੋਈ ਦੱਸ ਸਕਦਾ ਮੈਨੂੰ? ਸਪੈਨ ਆਫ ਕੰਟਰੋਲ, ਲਾਈਨ ਅਥਾਰਟੀ, ਸਟਾਫ ਅਥਾਰਟੀ, ਪਾਵਰ। ਕਿਸੇ ਵੀ ਡਿਸੀਜ਼ਨ ਨੂੰ ਇਨਫਲੂਐਂਸ ਕਰਨ ਲਈ, ਕਿਸੇ ਵੀ ਡਿਸੀਜ਼ਨ ਨੂੰ ਪ੍ਰਭਾਵਿਤ ਕਰਨ ਲਈ ਇੱਕ ਇੰਡੀਵਿਜੁਅਲ ਦੀ ਕਿਹੜੀ ਕੈਪੈਸਿਟੀ ਹੋ ਸਕਦੀ ਹੈ? ਸਭ ਤੋਂ ਵੱਡੀ ਗੱਲ ਪਾਵਰ। ਠੀਕ ਹੈ, ਇੱਕ ਇੰਡੀਵਿਜੁਅਲ ਦੀ ਪਾਵਰ ਕਿਸੇ ਡਿਸੀਜ਼ਨ ਨੂੰ ਇਨਫਲੂਐਂਸ ਕਰ ਸਕਦੀ ਹੈ। ਉਸ ਵਿੱਚ ਕਿੰਨੀ ਪਾਵਰ? ਠੀਕ ਹੈ, ਕਿ ਉਹ ਆਪਣੀ ਗੱਲ ਨੂੰ ਡਿਸੀਜ਼ਨ ਵਿੱਚ ਰੱਖ ਪਾ ਰਿਹਾ ਤੇ ਉਸ ਨੂੰ ਬਦਲ ਪਾ ਰਿਹਾ, ਯਾਨੀ ਕਿ ਉਸਨੂੰ ਮਤਲਬ ਅੱਗੇ ਆਉਣ ਵਾਲੇ ਸਮੇਂ ਲਈ ਬਦਲ ਪਾ ਰਿਹਾ, ਯਾਨੀ ਕਿ ਇੱਕ ਅੱਛਾ ਡਿਸੀਜ਼ਨ ਮੇਕਰ ਬਣਨ ਵਿੱਚ ਮਤਲਬ ਇੱਕ ਮੇਨ ਭੂਮਿਕਾ ਨਿਭਾ ਰਿਹਾ। ਸਮਝ ਰਹੇ ਹੋ? ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ। ਕਹਿੰਦੇ ਕਿਹੜੀ ਐਸੀ ਚੀਜ਼ ਹੈ ਜੋ ਕਮਿਊਨੀਕੇਸ਼ਨ ਪ੍ਰੋਸੈਸ ਵਿੱਚ ਇਨਵੋਲਵ ਹੁੰਦੀ ਹੈ? ਕੋਈ ਦੱਸ ਸਕਦਾ ਮੈਨੂੰ? ਆਈਡੀਆ, ਇਨਕੋਡਿੰਗ, ਚੈਨਲ, ਡੀਕੋਡਿੰਗ, ਫੀਡਬੈਕ। ਇਹ ਕਮਿਊਨੀਕੇਸ਼ਨ ਦੀ ਗੱਲ ਹੋ ਰਹੀ ਹੈ। ਜਿਹੜਾ ਕਮਿਊਨੀਕੇਸ਼ਨ ਦਾ ਪ੍ਰੋਸੈਸ ਹੈ ਤੁਹਾਨੂੰ ਪਤਾ ਹੈ ਕਿੱਥੋਂ ਸਟਾਰਟ ਹੋਊਗਾ, ਕਿੱਥੇ ਤੱਕ ਹੁੰਦਾ ਹੈ। ਚਾਰ ਆਪਸ਼ਨ ਵਿੱਚ ਕੀ ਆਏਗਾ? ਆਈਡੀਆ, ਇਨਫੋਰਮੇਸ਼ਨ, ਚੈਨਲ, ਰਿਸੀਵਰ। ਇਨਫੋਰਮੇਸ਼ਨ, ਚੈਨਲ, ਰਿਸੀਵਰ, ਸੈਂਡਰ, ਰਿਸੀਵਰ, ਚੈਨਲ। ਇਹ ਆਏਗਾ, ਸਿੰਪਲ ਜੀ ਗੱਲ ਹੈ। ਇੱਕ ਆਈਡੀਆ ਕ੍ਰੀਏਟ ਹੁੰਦਾ ਹੈ, ਇਨਕੋਡਿੰਗ ਹੁੰਦੀ ਹੈ, ਚੈਨਲ ਕ੍ਰੀਏਟ ਹੁੰਦਾ ਹੈ, ਫਿਰ ਡੀਕੋਡਿੰਗ ਹੁੰਦੀ ਹੈ, ਫਿਰ ਫੀਡਬੈਕ ਆਉਂਦਾ। ਸਮਝ ਗਏ? ਇਹ ਬਿਲਕੁਲ ਸਿੰਪਲ ਜੀ ਗੱਲ ਹੈ ਕਮਿਊਨੀਕੇਸ਼ਨ ਪ੍ਰੋਸੈਸ। ਇਹ ਤਾਂ ਸਾਨੂੰ ਮੈਸੇਜ ਵਿੱਚ ਵੀ ਦੇਖਣ ਨੂੰ ਮਿਲਦਾ। ਸਮਝ ਗਏ? ਚਲੋ, ਫੈਡਰਿਕ ਟੇਲਰ, ਠੀਕ ਹੈ, ਟੇਲਰ, ਹੈ ਨਾ, ਐਂਡ ਫਰੈਂਕ ਐਂਡ ਲੀਨੀਅਨ ਗਿਲਬਰ ਵੇਅਰ ਐਡਵੋਕੇਟਸ ਟੂ ਅਪਰੋਚ ਟੂ ਮੈਨੇਜਮੈਂਟ ਇਨਵੋਲਵਿੰਗ ਦੀ ਯੂਜ਼ ਆਫ ਸੈਂਸਿਟਿਵ ਮੈਥਡ ਨੋਨ ਐਸ। ਕਹਿੰਦੇ ਐਸੇ ਤਿੰਨ ਪਰਸਨਸ ਹੋਏ ਨੇ, ਫੈਡਰਿਕ ਟੇਲਰ, ਫਰੈਂਕ ਤੇ ਲੀਨੀਅਨ ਗਿਲਬਰ। ਉਹ ਇੱਕ ਐਸੀ ਅਪਰੋਚ ਲੈ ਕੇ ਚੱਲਦੇ ਸਨ, ਠੀਕ ਹੈ, ਸਮਝ ਗਏ, ਕੈਸੀ ਅਪਰੋਚ ਜਿਹੜੀ ਸੈਂਸਿਟਿਵ ਮੈਥਡ ਵਿੱਚ ਲੈ ਕੇ ਚੱਲਦੇ ਸਨ, ਉਸਨੂੰ ਆਪਾਂ ਕੀ ਕਹਿੰਦੇ ਸੀ? ਕੰਟੀਨਜੈਂਸੀ ਅਪਰੋਚ ਕਹਿੰਦੇ ਸੀ, ਸੈਂਸਿਟਿਵ ਮੈਨੇਜਮੈਂਟ ਕਹਿੰਦੇ ਸੀ, ਕੁਆਂਟੀਟੀਵ ਅਪਰੋਚ ਕਹਿੰਦੇ ਸੀ, ਮੈਨੇਜਮੈਂਟ ਸਾਇੰਸ ਕਹਿੰਦੇ ਸੀ। ਸਿੰਪਲ ਜੀ ਗੱਲ ਹੈ ਕਿ ਜਦੋਂ ਆਪਾਂ ਸੈਂਸਿਟਿਵ ਮੈਥਡ ਦੀ ਗੱਲ ਕਰਦੇ ਹਾਂ ਤਾਂ ਉਸ ਵਿੱਚੋਂ ਕਿਹੜੀ ਅਪਰੋਚ ਲੈ ਕੇ ਚੱਲਦੇ ਸਨ? ਸੈਂਸਿਟਿਵ ਮੈਨੇਜਮੈਂਟ ਦੀ ਅਪਰੋਚ ਲੈ ਕੇ ਚੱਲਦੇ ਸਨ। ਇਸ ਦੀ ਅਪਰੋਚ ਲੈ ਕੇ ਚੱਲਦੇ ਸਨ, ਸੈਂਸਿਟਿਵ ਮੈਨੇਜਮੈਂਟ ਦੀ ਅਪਰੋਚ ਲੈ ਕੇ ਚੱਲਦੇ ਸਨ। ਇਸ ਅਪਰੋਚ ਨੂੰ ਕੋਈ ਮੈਨੂੰ ਦੱਸ ਸਕਦਾ? ਇਸ ਅਪਰੋਚ ਨੂੰ ਆਪਾਂ ਜੇ ਲੈ ਕੇ ਚੱਲਦੇ ਸਨ ਇਹਦਾ ਕੀ ਮਤਲਬ ਹੋਇਆ? ਇਹ ਕਿਹੜੀ ਅਪਰੋਚ ਹੈ ਜਿਸ ਵਿੱਚ ਇੰਨੇ ਵੱਡੇ ਵੱਡੇ ਮਹਾਨ ਸਾਡੇ
पर्सन जिन्होंने इस अप्रोच नूं निभाया, कोई दस सकदा मैनूं? गल आ जाती है कि मैनेजमेंट नूं साइंसफुल तरीके नाल सोचना, समझ गए कि हरेक एलीमेंट ऑफ वर्क नूं आपां ने एक तरीके नाल ऐसे तरीके नाल डिवेलप करना कि उस विच लॉजिक दिखे। ठीक है, एक जे आपां दे समझिए कि सही तरीके नाल सिलेक्ट करनी चाहिए, ट्रेन करनी, टीच करनी, डिवेलप करना, ठीक है, यह सारा काम साइंसिफिक मैनेजमेंट का काम आ जाता है। ठीक है, तुसीं ध्यान विच रख सकदे हो, डन, समझ रहे हो? एक हारमोनी होनी, एक मेंटल रेवोल्यूशन होना, कोऑपरेशन होनी, डन, हरेक परसन नूं डिवेलप करना, ठीक है, उसकी एफिशिएंसी नूं ध्यान च रखना, डन, यह सारी चीजा मैनेजमेंट के आ जाती है, साइंसिफिक मैनेजमेंट के आ जाती है। सम पॉलिसीज आर इंपोज्ड बाय एक्सटर्नल फोर्सेस, कुछ ऐसी पॉलिसीज हैं जिसनों एक्सटर्नल फोर्सेस के थ्रू इंपोज किया जाता है। केड़ियां ऐसी हो सकती हैं, कोई दस सकता वैसे केड़ी पॉलिसीज हो सकती हैं? गवर्नमेंट रेगुलेटरी एजेंसीज, इंप्लॉय डिमांड्स, मैनेजमेंट डिसीजंस, लैक ऑफ फंडिंग, कोई दस सकता मैं? इसका आंसर आ जाएगा, दसो मैं इसका आंसर की आ जाएगा, दसो इसका आंसर आ जाएगा अपनी गवर्नमेंट रेगुलेटरी एजेंसीज। ठीक है, कदे भी आप जो इंपोज करने की गल आएगी हमेशा बाहरी तौर पर, जो अपना भारत जो है ज्यादा सोशली देखने को मिलता है, यानी कि मैं तो ये कह लो कि सोशली नहीं रहा हूं तो भारत ना मिक्सड इकोनॉमी है, कैपिटल इकोनॉमी बनता जा रहा भारत। ठीक है, पर भी कितने ना कितने गवर्नमेंट की दखल अंदाजी रही है, हमेशा हमेशा रही है, तो हमेशा इको ही एक प्राइमरी ऑप्शन रहेगा गवर्नमेंट रेगुलेटरी एजेंसीज का। सो ये ऑप्शन आप लगा सकते हैं आसानी तरीके। उस तो बाद विच ऑफ द फॉलोइंग इज नॉट एग्जाम एग्जाम्पल ऑफ फॉर्मल कम्युनिकेशन, कभी नाम सुने होना तुमने फॉर्मल तीन फॉर्मल कम्युनिकेशन का, फॉर्मल कम्युनिकेशन इन चारों में कौन एग्जाम्पल है जो उसके साथ मेल नहीं खाऊंगी? कॉन्टैक्ट, ईमेल, प्रोजेक्ट स्टेटस रिपोर्ट, स्टेटस मीटिंग। इजी पीडीएफ लैन लिए गिल्स मेंटोर लर्निंग टेलीग्राम चैनल ज्वाइन कर सकते हैं। इसका आंसर आ रहेगा ईमेल। ठीक है, ईमेल नहीं हो सकता, कॉन्टैक्ट हो सकता है, प्रोजेक्ट स्टेटस रिपोर्ट हो सकती है, स्टेटस मीटिंग हो सकती है, बट ईमेल नहीं हो सकता, तो ध्यान में रख सकते हो। ठीक है, जे मैं फॉर्मल कम्युनिकेशन की गल करना तो ऐसी कौन सी फॉर्मल कम्युनिकेशन हो सकती है? फॉर्मल कम्युनिकेशन मतलब ऑफिशियल कम्युनिकेशन। ठीक है, ऑफिशियल इंफॉर्मेशन बाय प्रोपर प्रीडिफाइंड चैनल के थ्रू मिले, किसी रूट के थ्रू मिले, उसको आप फॉर्मल कम्युनिकेशन कह सकते हैं। ठीक है, उसको आप फॉर्मल कम्युनिकेशन कह सकते हैं, जिम्मे बिजनेस लैटर्स हो गए, रिपोर्ट्स हो गई, ऑर्डर हो गए, दैन इन चीज़ों आप फॉर्मल कम्युनिकेशन कह सकते हैं। ऑल ऑफ द फॉलोइंग आर द कम्युनिकेशन टूल एक्सेप्ट, इन चारों चुना सारे कम्युनिकेशन एक छड़ के केड़ा हो सकता है? ए बी सी डी केड़ा हो सकता है? मेमोस, वर्बल सर्कुलेशन ऑफ द रूमर, बॉडी लैंग्वेज, इनपुटिंग डाटा इन टू स्प्रेडशीट। आधार नहीं बनती है, ध्यान रख सकते हो। आंसर आ रहेगा अपना डी ऑप्शन। ठीक है, आंसर आ रहेगा अपना डी ऑप्शन। डैश इज द कम्युनिकेशन दैट फ्लोस फ्रॉम द हाई लेवल टू वन और मोर लोअर लेवल इन द ऑर्गेनाइजेशन। केड़ी ऐसी कम्युनिकेशन है जिस विच हाई लेवल टू लोअर लेवल जानू देखने मिलती है, जो कम्युनिकेशन का फ्लो है वो हाई लेवल टू लोअर लेवल से जाने को देखने को मिलता है, वन और मोर लोअर लेवल से जाने को देखने को मिलता है। और जेंडर कम्युनिकेशन आएगा अपवर्ड डाउनवर्ड नन ऑफ द गिवन ऑप्शन। सिंपल जी गल है कि जो ऊपरों की चीज थले जा रही है, ऊपरों की थले कम्युनिकेशन जा रहा है तो वह केड़ा होएगा? हमेशा डाउनवर्ड कम्युनिकेशन होगा। केड़ा होएगा? डाउनवर्ड कम्युनिकेशन। विच मैनेजमेंट कंसैप्ट सुजेस्ट दैट low important decision be handled by the subordinates so that the manager can focus on the high important decision. ਕਿਹੜਾ ਐਸਾ ਕਨਸੈਪਟ ਹੈ ਜਿਸ ਦੇ ਲੱਗਣ ਨਾਲ ਜਿਹੜੇ ਬਹੁਤ ਛੋਟੇ ਤਬਕੇ ਮਤਲਬ ਛੋਟੇ ਲੈਵਲ ਦੇ ਜਿਹੜੇ ਡਿਸੀਜਨਸ ਹੁੰਦੇ ਨੇ ਉਹ ਸਬੋਰਡੀਨੇਟਸ ਨੂੰ ਦੇ ਦਿੱਤੇ ਜਾਂਦੇ ਨੇ ਤਾਂ ਕਿ ਮੈਨੇਜਰ ਜਿਹੜਾ ਉਹ ਹਾਈ ਇੰਪੋਰਟੈਂਟ ਡਿਸੀਜਨ ਦੇ ਉੱਪਰ ਫੋਕਸ ਕਰ ਸਕੇ? ਐਸਾ ਕਿਹੜਾ ਮੈਨੇਜਮੈਂਟ ਕਨਸੈਪਟ ਲਗਾਇਆ ਜਾਂਦਾ ਜਿਸ ਆਧਾਰ ਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਹੈਂਡਲ ਕੀਤਾ ਜਾਂਦਾ? ਮੈਨੇਜਮੈਂਟ ਬਾਈ ਓਬਜੈਕਟਿਵ, ਮੈਨੇਜਮੈਂਟ ਬਾਈ ਐਕਸੈਪਸ਼ਨ, पार्टिसिपेटरी मैनेजमेंट, इनक्लूसिवरी मैनेजमेंट। इसका आंसर आ जाएगा अपना, दसो इसका आंसर आ जाएगा मैनेजमेंट बाय एक्सेप्शन,
मैनेजमेंट बाय एक्सेप्शन बी आंसर आ जाएगा तुम ध्यान में रख सकते हो अथॉरिटी डिसिप्लिन यूनिट ऑफ कमांड एंड यूनिट ऑफ डायरेक्शन ये की ने प्रिंसिपल्स ने होम रिलेशन मूवमेंट दे टेलर दे फोर प्रिंसिपल्स ने ठीक है एलिमेंट्स ने वेबर आइडियल ब्यूरोक्रेटिक स्ट्रक्चर दे या फोयोल दे 14 प्रिंसिपल्स चो कुछ फोर को प्रिंसिपल्स देखने को मिलते की ने ਇਹਦੇ ਫਿਊਲ ਦੇ 14 ਪ੍ਰਿੰਸੀਪਲਸ ਨੇ ਉਹਨਾਂ ਵਿੱਚੋਂ ਚਾਰ ਪ੍ਰਿੰਸੀਪਲਸ ਇਹ ਸਾਨੂੰ ਦੇਖਣ ਨੂੰ ਮਿਲਦੇ ਨੇ ਆਪਾਂ ਪਲੱਸ 1 ਪਲੱਸ 2 ਜੀ ਬਿਜ਼ਨਸ ਸਟੱਡੀਜ਼ ਵੀ ਪੜਿਆ ਹੋਇਆ ਹੈ ਅਥਾਰਟੀ ਡਿਸਿਪਲਿਨ ਯੂਨਿਟੀ ਆਫ ਕਮਾਂਡ ਯੂਨਿਟੀ ਆਫ ਡਾਇਰੈਕਸ਼ਨ ਦੈਨ ਹੁਣ ਉਸ ਤੋਂ ਬਾਅਦ ਅੱਗੇ ਦੇਖੋ ਫਿਰ ਤੁਹਾਨੂੰ ਦੱਸਾਂ ਕਿ ਪੰਜਾਬ ਪੁਲਿਸ ਦਾ ਬੈਜ ਇੱਕ ਅਪ੍ਰੈਲ ਨੂੰ ਸਟਾਰਟ ਹੋ ਰਿਹਾ ਮਿਸ ਨਾ ਕਰਨਾ ਲਾਈਵ ਕਲਾਸਿਸ ਹੋਣਗੀਆਂ ਲਾਵੇ ਕਿ ਅਸੀਂ ਡਾਊਟਸ ਪੁੱਛ ਸਕਦੇ ਹਾਂ ਜੇ ਬਾਅਦ ਚ ਰਿਕਾਰਡਡ ਕਲਾਸਿਸ ਲੈ ਲਓਗੇ ਡਾਊਟ ਚ ਥੋੜੀ ਦੇਰੀ ਹੋ ਸਕਦੀ ਹੈ ਤਾਂ ਪਲੀਜ਼ ਟਾਈਮ ਮਿਸ ਨਾ ਕਰੋ ਟਾਈਮਲੀ ਐਡਮਿਸ਼ਨ ਲੈ ਲਓ ठीक है एक अप्रैल तो क्लासेस स्टार्ट हो रही है ने 399 ਦਾ ਬੈਚ ਹੈ ਬਹੁਤ ਘੱਟ ਪ੍ਰਾਈਸ ਰੱਖਿਆ ਹੈ ਸਾਰੀ ਕੈਟਾਗਰੀ ਦੀ ਤਿਆਰੀ ਜਿਹੜੀ ਹੈ ਪੰਜਾਬ ਪੁਲਿਸ ਇਹ ਬੈਚ ਕਰਵਾਏਗਾ 1 ਅਪ੍ਰੈਲ ਤੋਂ ਤਿਆਰੀ ਸ਼ੁਰੂ ਹੋ ਰਹੀ ਹੈ ਤਾਂ ਪਲੀਜ਼ ਜਾ ਕੇ ਜੁਆਇਨ ਕਰੋ ਦੈਨ ਓਕੇ ਆਰਗੇਨਾਈਜੇਸ਼ਨ ਸਟਰਕਚਰ ਪ੍ਰਾਇਮਰੀ ਰੈਫਰਸ ਟੂ ਠੀਕ ਹੈ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਹੁੰਦਾ ਉਹ ਆਪਾਂ ਕਿਸ ਨਾਲ ਰਿਲੇਟ ਕਰਕੇ ਚੱਲਦੇ ਹਾਂ ਕਿ ਆਖਿਰ ਕਿਤੇ ਨਾਲ ਮਤਲਬ ਆਰਗੇਨਾਈਜੇਸ਼ਨ ਸਟਰਕਚਰ ਹੋਣਾ ਮਤਲਬ ਇਹ ਕਹਿ ਲਓ ਕਿ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਹੋਣ ਦਾ ਕੀ ਮਤਲਬ ਹੋ ਗਿਆ ਕਿਸ ਨਾਲ ਇਹਨੂੰ ਲੈ ਕੇ ਚੱਲ ਸਕਦੇ ਹਾਂ ਆਪਾਂ प्राइम सेक्शन मतलब कि किस तरह एक्टिविटीज कोऑर्डिनेट होनगियां कंट्रोल होनगियां किस तरह रिसोर्सेज कंट्रोल एलोकेटेड होंगे किस तरह जेड़ा लोकेशन डिपार्टमेंट दी वो किस तरह दी होएगी ऑफिस स्पेस किस तरह दा होएगा किस तरह दी पॉलिसी स्टेटमेंट्स जोड़िया फॉर्म टू एडिट कर दियां वो किस तरह दी होन ਉਨਾਈਜ਼ ਸਟਰਕਚਰ ਦਾ ਹੋਣ ਦਾ ਮਤਲਬ ਕੀ ਹੋ ਗਿਆ ਕਿਸ ਤਰ੍ਹਾਂ ਜਿਹੜੀ ਐਕਟੀਵਿਟੀਜ਼ ਆ ਉਹ ਕੋਆਰਡੀਨੇਟ ਹੋਣਗੀਆਂ ਤੇ ਕਿਸ ਤਰ੍ਹਾਂ ਕੰਟਰੋਲ ਹੋਣਗੀਆਂ ਇਹ ਉਨਾਈਜ਼ੇਸ਼ਨ ਸਟਰਕਚਰ ਦਾ ਸਭ ਤੋਂ ਉੱਪਰਲਾ ਕੰਮ ਹੁੰਦਾ ਹੈ ਤੁਸੀਂ ਧਿਆਨ ਦਿਓ ਸਭ ਤੋਂ ਪਹਿਲਾ ਕੰਮ ਪਾਲਿਸੀਜ਼ ਆਰ ਸਮ ਟਾਈਮ ਡਿਫਾਈਨਡ ਐਸ ਪਾਲਿਸੀਜ਼ ਨੂੰ ਆਪਾਂ ਹੋਰ ਕਿਸ ਨਾਮ ਨਾਲ ਜਾਣਦੇ ਹਾਂ ਸ਼ਾਰਟਕਟ ਫॉर ਥਿੰਕਿੰਗ ਐਕਸ਼ਨ ਪਲੈਨਰ ਸਬਸਟੀਟਿਊਟ ਫॉर ਸਟ੍ਰੈਟਜੀ ਸਬਸਟੀਟਿਊਟ ਫॉर ਮੈਨੇਜਮੈਂਟ ਅਥਾਰਟੀ ਇਹ ਹੋ ਜਾਂਦਾ ਹੈ ਪਾਲਿਸੀਜ਼ ਆਰ ਸ਼ਾਰਟਕਟ ਫॉर ਥਿੰਕਿੰਗ ਠੀਕ ਹੈ ਸ਼ਾਰਟਕਟ ਪਾਲਿਸਿਸ ਬਣਨਾ ਆਪਣੇ ਆਪ ਚ ਸੋਚਣ ਲਈ ਸਾਨੂੰ ਘੱਟ ਸਮਾਂ ਲੱਗਦਾ ਕਿਉਂਕਿ ਸਾਡੇ ਕੋਲ ਸਾਹਮਣੇ ਪਾਲਿਸੀ ਹੈ ਕਿ ਅਸੀਂ ਇਹ ਚੀਜ਼ਾਂ ਕਰਨੀ ਨਿਊ ਐਜੂਕੇਸ਼ਨ ਪਾਲਿਸੀ ਹੈ ਠੀਕ ਹੈ ਇੱਕ ਵਾਰੀ ਬਣ ਗਈ ਕਿੰਨੇ ਸਾਲਾਂ ਬਾਅਦ ਹੁਣ ਸਾਨੂੰ ਪਤਾ ਸਿਰਫ ਆਪਣੇ ਇੰਪਲੀਮੈਂਟ ਕਰਨਾ ਠੀਕ ਹੈ ਇੰਪਲੀਮੈਂਟ ਕਰਨਾ ਸਹੀ ਤਰੀਕੇ ਨਾਲ ਸਟੈਪਸ ਕ੍ਰੀਏਟ ਕਰਨੇ ਸਾਨੂੰ ਸੋਚਣ ਤੇ ਮਜਬੂਰ ਨਹੀਂ ਹੋਣਾ ਕਿ ਹੁਣ ਐਜੂਕੇਸ਼ਨ ਲਈ ਕਰਨਾ ਕੀ ਸਾਨੂੰ ਪਤਾ ਹੁਣ ਕੀ ਕਰਨਾ ਆਪਾਂ ਸਿੰਪਲ ਜੀ ਗੱਲ ਦੈਨ ਦਾ ਪ੍ਰੋਬਲਮ ਸੋਲਵਿੰਗ ਪ੍ਰੋਸੈਸ ਕਿੱਥੋਂ ਸਟਾਰਟ ਹੁੰਦਾ ਜਦੋਂ ਆਪਾਂ ਨੇ ਕੋਈ ਪ੍ਰੋਬਲਮ ਨੂੰ ਸੋਲਵ ਕਰਨਾ ਪ੍ਰੋਸੈਸ ਸਟਾਰਟ ਕਰਦੇ ਹਾਂ ਕਿੱਥੋਂ ਹੁੰਦਾ ਸਿਚੁਏਸ਼ਨ ਕਲੈਰੀਫਾਈ ਕਰਨਾ ਪਹਿਲਾ ਸਟੈਪ ਹੁੰਦਾ ਹੈ ਅਲਟਰਨੇਟਿਵ ਨੂੰ ਸਟੈਬਲਿਸ਼ ਕਰਨਾ ਪਹਿਲਾ ਸਟੈਪ ਹੁੰਦਾ ਹੈ ਡਿਫਿਕਲਟੀ ਨੂੰ ਆਇਡੈਂਟੀਫਾਈ ਕਰਨਾ ਪਹਿਲਾ ਸਟੈਪ ਹੁੰਦਾ ਹੈ ਫੋਰਸ ਨੂੰ ਆਈਸੋਲੇਸ਼ਨ ਕਰਨਾ ਪਹਿਲਾ ਸਟੈਪ ਹੁੰਦਾ ਹੈ ਸਭ ਤੋਂ ਪਹਿਲੀ ਗੱਲ ਹੈ ਜਿਹੜੀ ਪ੍ਰੋਬਲਮ ਆਈ ਹੈ ਇਹਦਾ ਮਤਲਬ ਕਿ ਸਾਨੂੰ ਸਭ ਤੋਂ ਪਹਿਲਾਂ ਡਿਫਿਕਲਟੀ ਨੂੰ ਆਇਡੈਂਟੀਫਾਈ ਕਰਨਾ ਪੈਣਾ ਠੀਕ ਹੈ ਡਿਫਿਕਲਟੀ ਕੋਈ ਸਿਚੁਏਸ਼ਨ ਐਸੀ ਆ ਰਹੀ ਜੋ ਅਸੀਂ ਨਹੀਂ ਕਰ ਪਾ ਰਹੇ ਪ੍ਰੋਬਲਮ ਹੈ ਸਾਡੇ ਲਈ ਉਹਨੂੰ ਆਇਡੈਂਟੀਫਾਈ ਕਰਨਾ ਜ਼ਰੂਰੀ ਹੈ ਜਦ ਤੱਕ ਪ੍ਰੋਬਲਮ ਆਇਡੈਂਟੀਫਾਈ ਨਹੀਂ ਕਰੋਗੇ ਤਾਂ ਸੋਲੂਸ਼ਨ ਤੇ ਕਿਵੇਂ ਪਹੁੰਚੋਗੇ ਉਹਨੂੰ ਕਲੈਰੀਫਾਈ ਕਿਵੇਂ ਕਰੋਗੇ ਪਹਿਲੇ ਤਾਂ ਜਾਣੋ ਤਾਂ ਸੀ ਨਾ ਪ੍ਰੋਬਲਮ ਕੀ ਹੈ ਦੈਨ ਸਕੈਲਰ ਚੇਨ ਰੈਫਰਸ ਟੂ ਸਾਰੇ ਜਾਣਦੇ ਹੋਣੇ ਦੇ ਬਾਰੇ ਸਿੰਪਲ ਜੀ ਗੱਲ ਹੈ ਇੱਕ ਲਾਈਨ ਆਫ ਅਥਾਰਟੀ ਤੋਂ ਟੌਪ ਮੈਨੇਜਮੈਂਟ ਤੋਂ ਸਟਾਰਟ ਹੁੰਦੀ ਹੈ ਤੇ ਕਿੱਥੇ ਤੱਕ ਜਾਉਂਦੀ ਹੈ ਲੋਵੈਸਟ ਰੈਂਕ ਤੱਕ ਜਾਉਂਦੀ ਹੈ ਇਹਦਾ ਆਨਸਰ ਆਏਗਾ ਆਪਣਾ ਏ ਆਪਸ਼ਨ ਠੀਕ ਹੈ ਓਕੇ ਧਿਆਨ ਵਿੱਚ ਰੱਖ ਸਕਦੇ ਹੋ ਡੈਸ਼ ਇਸ ਅ ਪ੍ਰੋਸੈਸ ਆਫ ਗੈਟਿੰਗ ਰਿਜ਼ਲਟ ਅਕੰਪਲਿਸ਼ ਥਰੂ ਅਦਰਸ ਕੋਈ ਦੱਸ ਸਕਦਾ ਮੈਨੂੰ ਕਿਹੜਾ ਪ੍ਰੋਸੈਸ ਹੈ ਜਿਸ ਤੋਂ ਸਾਨੂੰ ਰਿਜ਼ਲਟ ਮਿਲਦੇ ਨੇ ਮਗਰ ਉਹ ਅਕੰਪਲਿਸ਼ ਹੁੰਦੇ ਨੇ ਥਰੂ ਅਦਰਸ ਅਦਰਸ ਦੁਆਰਾ ਉਹ ਅਕੰਪਲਿਸ਼ ਹੁੰਦੇ ਨੇ ਮਗਰ ਇੱਕ ਐਸਾ ਪ੍ਰੋਸੈਸ ਜਿਸ ਨਾਲ ਸਾਨੂੰ ਰਿਜ਼ਲਟ ਵੀ ਮਿਲਦੇ ਆਰਡਰਿੰਗ ਮੰਡੇਟਿੰਗ ਡੈਲੀਗੇਟਿੰਗ ਵਰਕਿੰਗ ਡੈਲੀਗੇਟਿੰਗ ਧਿਆਨ ਚ ਕਰ ਸਕਦੇ ਹੋ ਡੈਲੀਗੇਟ ਦੈਨ ਓਕੇ ਸੋ ਧਿਆਨ ਚ ਰੱਖਣਾ ਦ ਰਿਸੀਵਰ ਫਿਲਟਰਸ ਦੀ ਮੈਸੇਜ ਬੇਸਡ ਔਨ ਆਲ ਬਟ ਦੀ ਫੋਲੋਇੰਗ ਦੱਸੋ ਮੈਨੂੰ ਕਲਚਰ ਸਿਮਨੈਟਿਕਸ ਲੈਂਗੁਏਜ ਡਿਸਟੈਂਸ ਇਹਦਾ ਆਨਸਰ ਆ ਰਹੇਗਾ ਆਪਣਾ ਡਿਸਟੈਂਸ ਠੀਕ ਹੈ ਸਿੰਪਲ ਜੀ ਗੱਲ ਹੈ ਠੀਕ ਹੈ ਚਲੋ ਇਸ ਲਈ ਅੱਜ ਦੇ ਕੁਐਸਚਨ ਜਾਣ ਤੋਂ ਪਹਿਲਾਂ ਇਹ ਕੁਐਸਚਨ ਵਿੱਚ ਮੈਨੂੰ ਕੋਈ ਰੀਜ਼ਨ ਦੱਸ ਸਕਦਾ ਹੈ ਕਿ ਮੈਨੇ ਉਹ ਡਿਸਟੈਂਸ ਹੀ ਕਿਉਂ ਲਿਖਤਾ ਇਹ ਤੁਹਾਡੇ ਲਈ ਹੋਮਵਰਕ ਹੈ ਮੈਂ ਸੋਚ ਰਿਹਾ ਸੀ ਕਿ ਇਹਦਾ ਤੁਹਾਨੂੰ ਐਕਸਪਲੇਨ ਕਰ ਦਵਾਂ ਬਟ ਇਹਦਾ ਆਨਸਰ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੱਸਣਾ ਲਾਸਟ ਕੁਐਸਚਨ ਦਾ ਆਨਸਰ ਤੁਸੀਂ ਕਮੈਂਟ ਸੈਕਸ਼ਨ ਰੀਜ਼ਨ ਦੱਸਣਾ ਕਿ ਮੈਨੇ ਉਹ ਡਿਸਟੈਂਸ ਹੀ ਕਿਉਂ ਲਿਖਤਾ ਹੈ ਦੈਨ ਓਕੇ ਸਮਝ ਗਏ ਸਮਝ ਰਹੇ ਹੋ ਨਾ
ਕਹਿੰਦੇ ਡੈਸ਼ ਇਜ਼ ਆ ਇਸ ਕੀ ਹੈ ਡੈਲੀਗੇਟਿੰਗ ਕਰਨ ਦਾ ਮਤਲਬ ਕਿ ਐਸਾ ਪ੍ਰੋਸੈਸ ਜਿਹਦੇ ਵਿੱਚ ਸਾਨੂੰ ਰਿਜ਼ਲਟ ਮਿਲਦੇ ਨੇ ਮਗਰ ਉਹ ਰਿਜ਼ਲਟ ਅਕੰਪਲਿਸ਼ ਕਿਵੇਂ ਹੁੰਦੇ ਨੇ ਕਿਸੇ ਅਦਰਸ ਦੇ ਥਰੂ ਹੁੰਦੇ ਨੇ ਦੈਨ ਓਕੇ ਸਮਝ ਗਏ ਤੁਸੀਂ ਧਿਆਨ ਵਿੱਚ ਰੱਖ ਸਕਦੇ ਦੈਨ ਓਕੇ ਚਲੋ ਹੁਣ ਜਾਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਨਾ ਹੈ ਸ਼ੇਅਰ ਕਰਨਾ ਹੈ ਦੈਨ ਤਾਂ ਹੀ ਅੱਗੇ ਵਧਣਾ ਡੈਲੀਗੇਟਿੰਗ ਦਾ ਮਤਲਬ ਸਮਝਦੇ ਹੋ ਨਾ ਸੌਂਪਣਾ ਹੈ ਨਾ ਸਮਝ ਰਹੇ ਹੋ ਨਾ ਮਗਰ ਇਹ ਸੌਂਪਣ ਦੇ ਕੰਮ ਵਿੱਚ ਜਿਹੜੇ ਰਿਜ਼ਲਟ ਆਉਂਦੇ ਉਹ ਅਦਰਸ ਦੇ ਥਰੂ ਹੀ ਆਉਂਦੇ ਨੇ ਇਹ ਵੀ ਤੁਹਾਨੂੰ ਪਤਾ ਹੀ ਹੈ ਸੋ ਜਾਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਜਾਇਓ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਪੀਡੀਐਫ ਲਈ ਜੁਆਇਨ ਕਰੋ ਟੈਲੀਗ੍ਰਾਮ ਚੈਨਲ ਗਿਲਸ ਮੈਂਟੋਰ ਲਰਨਿੰਗ ਸੋ ਥੈਂਕ ਯੂ ਵੈਰੀ ਮੱਚ